हेलो जी, कैसे हो आप सब? आई होप आप सब अच्छे होंगे। वेलकम टू बैक माय मिनी व्लॉग। ਅੱਜ ਮੈਂ ਤੁਹਾਨੂੰ ਆਪਣਾ ਗਾਰਡਨਰ ਦਿਖਾਵਾਂਗੀ। ਪਲੀਜ਼ ਮੈਨੂੰ ਇਸ ਕਮੈਂਟ ਕਰਕੇ ਦੱਸਿਓ ਕਿਹੜਾ ਫਰੂਟ ਹੈ। ਇਸ ਫਰੂਟ ਦਾ ਨਾਮ ਨਹੀਂ ਪਤਾ ਹੈਗਾ ਤੇ ਇਹਦਾ ਯੂਜ਼ ਵੀ ਦੱਸਿਓ, ਕਿਉਂਕਿ ਇਹ ਬਹੁਤ ਜ਼ਿਆਦਾ ਵੇਸਟ ਹੁੰਦੇ ਪਏ ਹੈ। ਤੇ ਇੰਨਾ ਇੱਕ ਸਬਸਕ੍ਰਾਈਬ ਲਈ ਥੈਂਕ ਯੂ। ਤੇ ਹੋਰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਵੱਧ ਤੋਂ ਵੱਧ। ਮਿੰਨੀ ਵਲੌਗ ਤੇ ਵਧੀਆ ਵਧੀਆ ਰੈਸਿਪੀ ਆਣਗੀਆਂ। ਥੈਂਕ ਯੂ ਫॉर ਵਾਚਿੰਗ। ਤੇ ਵੇਸਟ ਹੋਣ ਤੋਂ ਬਚਾ ਲਓ ਤੇ ਇਹਨੂੰ ਛੇ ਛੇ ਲਾਈਕ ਕਰਕੇ ਮੈਨੂੰ ਕਮੈਂਟ ਕਰਕੇ ਦੱਸਿਓ ਤਾਂ ਮੈਂ ਕਿੱਦਾਂ ਇਸਤੇਮਾਲ ਕਰਾਂ। ਥੈਂਕ ਯੂ।